दोस्तों फटाफट अपने चैनल में सबसक्राइब कर लो क्योंकि मैं पंजाब जॉब रिलेटेड अक्सर अपने चैनल उत्ते वीडियोस पाउंदा रहिंदा तां जो तुहानूं घरे बैठे सही इनफॉर्मेशन मिल सके। जॉब वैकेंसी की गल करिए इंडियन आर्मी की जॉब अनाउंसमेंट हुई है। टोटल जॉब ने जी 1566 पोस्टा ने इस विच ते एलिजिबिलिटी 8वीं 10वीं ਅਤੇ 12ਵੀਂ ਪਾਸ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ ਹੈ ਅਤੇ ਏਜ ਲਿਮਿਟ ਜਿਨ੍ਹਾਂ ਦੀ ਵੀ 18 ਤੋਂ 23 ਸਾਲ ਦੇ ਵਿੱਚ ਏਜ ਲਿਮਿਟ ਹੈ ਉਹ ਕੈਂਡੀਡੇਟ ਉਸ ਨੂੰ ਅਪਲਾਈ ਕਰ ਸਕਦਾ ਹੈ ਅਤੇ ਲਾਸਟ ਡੇਟ ਇਸ ਨੂੰ ਅਪਲਾਈ ਕਰਨ ਦੀ 24 ਅਕਤੂਬਰ 2020 ਹੈ ਅਤੇ ਕੋਈ ਫੀਸ ਨਹੀਂ ਭਰਨੀ ਆਪਾਂ ਨੂੰ ਇਸ ਨੂੰ ਅਪਲਾਈ ਕਰਨ ਦੀ। ਅਤੇ ਜੇ ਤੁਸੀਂ ਇਸ ਨੂੰ ਔਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੀ ਆਫਿਸ਼ੀਅਲ ਵੈਬਸਾਈਟ joinindianarmy.nic.in 'ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਨੈਕਸਟ ਜੋਬ ਦੋਸਤੋ ਸਟੇਟ ਬੈਂਕ ਆਫ ਇੰਡੀਆ ਦੀ ਆ। ਟੋਟਲ ਪੋਸਟ ਜਿਹੜੀ 92 ਨੇ ਇਸ ਵਿੱਚ ਅਤੇ ਇਲੀਜੀਬਿਲਟੀ ਗ੍ਰੈਜੂਏਸ਼ਨ ਪਾਸ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦੇ ਨੇ ਅਤੇ ਏਜ ਲਿਮਿਟ 37 ਸਾਲ ਤੱਕ ਦਾ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ ਹੈ ਅਤੇ ਲਾਸਟ ਡੇਟ 8 ਅਕਤੂਬਰ 2020 ਹੈ ਅਤੇ ਇਸ ਨੂੰ ਅਪਲਾਈ ਕਰਨ ਦੀ ਫੀਸ ਜਰਨਲ ਅਤੇ ਓ ਬੀ ਸੀ ਲਈ 750 ਰੁਪਏ ਅਤੇ ਐੱਸ ਸੀ ਐੱਸ ਟੀ ਵਾਸਤੇ ਇਸ ਦੀ ਕੋਈ ਫੀਸ ਨਹੀਂ ਹੈ। ਜੇ ਤੁਸੀਂ ਔਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਤਾਂ sbi.co.in 'ਤੇ ਜਾ ਕੇ ਅਪਲਾਈ ਕਰ ਸਕਦੇ ਹੋ। ਦੋਸਤੋ ਇਹਨਾਂ ਵਿੱਚੋਂ ਕੋਈ ਵੀ ਜੋਬ ਜੇ ਤੁਸੀਂ ਚਾਹੁੰਦੇ ਹੋ ਕਿ ਮੈਂ ਅਪਲਾਈ ਕਰਕੇ ਦਿਖਾਵਾਂ ਅਤੇ ਤੁਹਾਨੂੰ ਮੋਬਾਈਲ 'ਤੇ ਕਿਵੇਂ ਅਪਲਾਈ ਕਰਨੀ ਇਹ ਸਿਖਾਵਾਂ ਤਾਂ ਵੀਡੀਓ ਵਿੱਚ ਕਮੈਂਟ ਕਰ ਦਿਉ। ਜੋਬ ਦਾ ਨਾਮ ਮੈਂ ਨੈਕਸਟ ਪਾਰਟ ਹੈ ਜਿਹੜਾ ਇਸ ਵੀਡੀਓ ਦਾ ਜੋ ਜੋਬ ਰਿਲੇਟਡ ਕਿਵੇਂ ਅਪਲਾਈ ਕਰਨਾ ਮੋਬਾਈਲ 'ਤੇ ਤੁਹਾਨੂੰ ਸਿਖਾ ਦੇਵਾਂਗਾ। ਉਸ ਇੱਕ ਇਨਫੋਰਮੇਸ਼ਨ ਹੈ ਹੁਣ ਤੁਸੀਂ ਮੋਬਾਈਲ ਰਾਹੀਂ ਜਿਹੜਾ ਆਪਣਾ ਅਨਯੂਜ਼ ਡਾਟਾ ਉਹ ਵੇਚ ਸਕਦੇ ਹੋ। ਅਨਯੂਜ਼ ਡਾਟਾ ਤੋਂ ਮਤਲਬ ਹੈ ਕਿ ਜਿਵੇਂ 1 GB ਆਪਾਂ ਨੂੰ ਜੇ ਇੰਟਰਨੈਟ ਡੇਲੀ ਦਾ ਮਿਲਦਾ ਹੈ ਅਤੇ ਉਸ ਵਿੱਚੋਂ ਆਪਾਂ 500 ਜਾਂ 600 MB ਯੂਜ਼ ਕਰ ਦਿੰਦੇ ਹਾਂ ਅਤੇ 400 MB ਜਿਹੜਾ ਉਹ ਵੇਸਟ ਚਲਾ ਜਾਂਦਾ ਹੈ। ਹੁਣ ਜਿਹੜਾ ਇਹ 400 MB ਜਿਹੜਾ ਵੇਸਟ ਜਾਂਦਾ ਇਸ ਨੂੰ ਆਪਾਂ ਵੇਚ ਸਕਦੇ ਇੱਕ ਐਪਲੀਕੇਸ਼ਨ ਦੀ ਮਦਦ ਨਾਲ ਅਤੇ ਪ੍ਰਤੀ 1 GB ਜੇ ਆਪਾਂ ਸੇਲ ਕਰਦੇ ਤਾਂ ਆਪਾਂ ਨੂੰ $3 ਦੀ ਅਰਨਿੰਗ ਹੁੰਦੀ ਹੈ। ਜੇ ਤੁਸੀਂ ਪੂਰਾ ਸਿੱਖਣਾ ਚਾਹੁੰਦੇ ਹੋ ਇਹ ਪ੍ਰੋਸੈਸ ਕਿਵੇਂ ਐਪਲੀਕੇਸ਼ਨ ਡਾਊਨਲੋਡ ਕਰਨੀ ਕਿਵੇਂ ਸੈਟਿੰਗ ਕਰਨੀ ਤਾਂ ਵੀਡੀਓ ਦੇ ਐਂਡ ਵਿੱਚ ਤੁਹਾਨੂੰ ਇੱਕ ਵੀਡੀਓ ਮਿਲ ਜਾਵੇਗੀ ਉਸ 'ਤੇ ਤੁਸੀਂ ਕਲਿੱਕ ਕਰਕੇ ਤੁਸੀਂ ਚੈੱਕ ਕਰ ਸਕਦੇ ਹੋ ਕਿ ਔਨਲਾਈਨ ਮੋਬਾਈਲ ਉੱਪਰੋਂ ਪੈਸਾ ਕਿਵੇਂ ਕਮਾਇਆ ਜਾ ਸਕਦਾ ਹੈ। ਨੈਕਸਟ ਜੋਬ ਦੀ ਗੱਲ ਕਰੀਏ ਪੰਜਾਬ ਨੈਸ਼ਨਲ ਬੈਂਕ ਰਿਕਰੂਟਮੈਂਟ 2020 ਹੈ। ਦੋਸਤੋ ਟੋਟਲ ਪੋਸਟਾਂ 535 ਪੋਸਟਾਂ ਨੇ। ਐਲੀਜੀਬਿਲਟੀ ਦੀ ਗੱਲ ਕਰੀਏ ਗ੍ਰੈਜੂਏਸ਼ਨ ਕੈਂਡੀਡੇਟ ਇਸ ਨੂੰ ਅਪਲਾਈ ਕਰ ਸਕਦਾ ਅਤੇ ਏਜ ਲਿਮਿਟ 25 ਤੋਂ 37 ਸਾਲ ਦਾ ਕੋਈ ਵੀ ਵਿਅਕਤੀ ਇਸ ਨੂੰ ਅਪਲਾਈ ਕਰ ਸਕਦਾ ਅਤੇ ਫੀਸ ਜਿਹੜੀ 175 ਰੁਪਏ ਇਸ ਨੂੰ ਅਪਲਾਈ ਕਰਨ ਦੀ ਫੀਸ ਹੈ। ਜੇ ਔਨਲਾਈਨ ਅਪਲਾਈ ਕਰਨਾ ਚਾਹੁੰਦੇ ਹੋ ਇਸ ਨੂੰ ਤਾਂ pnbindia.in 'ਤੇ ਜਾ ਕੇ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ। ਜੇ ਤੁਹਾਨੂੰ ਚਾਹੀਦਾ ਹੈ ਕਿ ਮੈਂ ਇਸ ਨੂੰ ਅਪਲਾਈ ਕਰਕੇ ਦਿਖਾਵਾਂ ਪੋਸਟ ਨੂੰ ਤਾਂ ਵੀਡੀਓ ਵਿੱਚ ਕਮੈਂਟ ਕਰੋ। ਜੇ ਵੀਡੀਓ ਬੈਨੀਫਿਸ਼ਲ ਲੱਗੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਹਾਡੇ ਸਪੋਰਟ ਦੀ ਬਹੁਤ ਜ਼ਰੂਰਤ ਹੈ।